ताहिर शाह साहब के पुरजोश खिताब तो बाद मेरी तकरीर तो बड़ी फीकी फीकी लग सी। इस वास्ते तकरीर नहीं है, एक बातचीत है, गपशप है। और इस गप में तुहानू दो चार बड़े अहम नुक्ते जड़े नो मैं गोश गुजार करने वास्ते मैं इत्थे आया कि सब तो पहले तो मैं डॉक्टर नसरुल्ला साहब का, इमरान साहब और तमाम अमक बिरादरी का शुक्रिया अदा करना, पीर भाइयों का शुक्रिया अदा करना जरा रोजे दे विच और गर्मी दे विच जिवें इकट्ठे होए ने इत्थे। जिवें शाह साहब फरमाया पहले कि अच्छा एक गल कि असन एक जुमला सुनने को मिलता यकीन थोड़े जहन में गल आई हो सी कि दरगाह है मजहबी रवायात है इस विरासत का के काम कभी जहन आंदा कोई बंदा पुछता है गल करता ते अगर तुसी इस्लामी तारीख वेखो खुलफाए राशिदीन का दौर वेखो तो सियासत असल उस चीज का ना हा कि अमीरुल मोमिनीन हज़रत उमर फारूक रज़ी अल्लाह अन्हो जदन मदीना मुनवरा दे विच कैद पिया और आप खानदान की लिस्टां बनवाइया राशन की लिस्टां बनवाइया और ये तरतीब दिती कि फलां खानदान का यह नंबर है और उस राशन पहुँचाया वजे अदालत का निज़ाम इंसाफ का निज़ाम सियासत ए आई असा लव सियासत नु बदनाम कर दिता है। वैसे तो सियासत बुरी शय नहीं है। अलामा इकबाल दा एक शेर दा मफहूम भी है कि अगर सियासत दे विच मजहब न होवे तो पीछे चंगे जी रह जांदे। मजहब और सियासत एक चीज है, असा उन्हां नु दो मुख्तलिफ चीजां साडे अमाल साडे रवैया नु बना दिता। दूसरी गल बिल्कुल सही है, जदन साडे मौजूदा प्राइम मिनिस्टर दा अमरीका दा दौरा हा मैनूं पता चलिया तो मैं उन्होंने एक वीडियो पैगाम भेजा, फोन ते गल ना हो सकी लेकिन उन्होंने मैं एक वीडियो पैगाम भेजा कि मेरे समेत करोड़ा पाकिस्तानियां और मुसलमाना तुहाडे ते इतमाद कीता है, तुहाडी पार्टी ते इतमाद कीता है और इंटरनेशनल जिहड़ी वड्डी वड्डी सुपर पावर्स हैं उन्हां दे सामने फ्लोर ते खड़े होकर तुहानू मौका मिलना गल करन दा। अगर तुसां मुसलमाना दियां और पाकिस्तानियों दी जज्बात दी उत्थे कदर ना कीती, उहदा इजहार ना कीता या सानू ठेस पहुंचाई तो तुहानू छोड़ा ना ला। सब तो पहले मैं मोहम्मद कासिम हूं। लेकिन अल्हम्दुलिल्लाह मैं सुनिया तो हाँ पढ़िया भी हाँ लेकिन मैं पहली दफा देखा कि पाकिस्तान दे सियासत में कोई ऐसा लीडर आया जिस सुपर पावर की अखी ची पा के दसिया है कि साढ़े आका करीम सलातो सलाम की शान ही गुस्साखी कर सो सन तकलीफ भी उसी असी रद्द अमल भी जाहिर कर सा। कश्मीर से पाकिस्तान दे विच पाकिस्तान की हुकूमत दे विच रहंदे होए बड़े बड़े मजहबी ना हैं जिहड़े कश्मीर कमेटी के चेयरमैन भी रहे। दस दस साल तक उन्हें किसी एक कश्मीरी के खून का अफसोस तक ना किया मीडिया से या जाती महफलों के कश्मीर की गल की और लोगों को दसिया। असी भी इसे वजह से इमरान खान के नाल हाँ। हुण इस जलसे के उस पहलू नूं थोड़ा जिहा मैं जिक्र करा। असा इस वजह से इमरान खान के नाल हाँ कि सानूं इतमाद है कि इहदे विच मौजूद गद्दार जड़े हैं वह भी इस अंजाम ते पहुंचे और साडे खत्म नबूवत दे अकीदे दे उत्ते पैरा भी देसी इस हिक शरत दे उत्ते असां इसदे नाल आ। ते आम जलसिआं दे विच कोई चाह या इनवाइट करे या दावत देवे ते इज्जत अफजाई होंदी है उसका इंसान शुक्रिया भी अदा करता है लेकिन वह इज्जत अफजाई
ਜਿਸ ਦੇ ਵਿੱਚ ਇਨਸਾਨ ਪਤਾ ਚੱਲੇ ਕਿ ਅੱਗੇ ਬਹੁਤ ਅੱਗੇ ਚਲੇ ਗਏ ਹਨ ਔਰ ਸਿਰਫ ਤੁਹਾਡੀ ਜ਼ਾਤ ਔਰ ਤੁਹਾਡੇ ਪਿਆਰ ਮੁਹੱਬਤ ਦੀ ਵਜ੍ਹਾ ਤੋਂ ਆਪਣਾ ਫੈਸਲਾ ਵਾਪਸ ਲੈ ਕੇ ਤੁਹਾਡੇ ਨਾਲ ਖੜੇ ਹਨ ਉਸ ਸ਼ੁਕਰੀਆ ਦੇ ਮੇਰੇ ਖਿਆਲ ਵਿੱਚ ਅਲਫਾਜ਼ ਨਹੀਂ ਮਿਲਦੇ ਲੇਕਿਨ ਇਸ ਦੇ ਬਾਵਜੂਦ ਡਾਕਟਰ ਸਾਹਿਬ ਮੈਂ ਦਿਲੋਂ ਸ਼ੁਕਰੀਆ ਅਦਾ ਕਰਦਾ ਤੁਹਾਨੂੰ ਪਤਾ ਹੈ ਸਾਡੀ ਮੁਲਾਕਾਤ ਗੈਰ ਸਿਆਸੀ ਰਹੀ ਹਮੇਸ਼ਾ ਤੋਂ ਲੇਕਿਨ ਇਹ ਮਜਬੂਰੀ ਇਹ ਹੋਵੇ ਕਿ ਸਾਡਾ ਜ਼ਾਤੀ ਨਹੀਂ ਇਹ ਕੌਮੀ ਫਰੀਜ਼ਾ ਹੈ ਕਿ ਅਸਾਂ ਹੁਣ ਚੋਰਾਂ ਬੇਈਮਾਨਾਂ ਤੋਂ ਤੰਗ ਆ ਗਿਆ ਥੱਕ ਗਿਆ ਤੇ ਅਸਾਂ ਹੁਣ ਉਸ ਪਾਰਟੀ ਦੇ ਨਾਲ ਖਲੋਈਏ ਕਿ ਅਸਾਂ ਨਜ਼ਰ ਵੀ ਆਉਂਦਾ ਹੁਣ ਅੱਜ ਤੋਂ ਪਹਿਲੇ ਤੁਹਾਨੂੰ ਕਦੀ ਇਹ ਸ਼ਾਇਦ ਸੁਣਨ ਨੂੰ ਨਾ ਮਿਲੀ ਹੋ ਸੀ ਕਿ ਕੋਈ ਪ੍ਰਾਈਮ ਮਿਨਿਸਟਰ ਅਦਾਲਤ ਦੇ ਕਟਹਿਰੇ 'ਚ ਗਿਆ ਔਰ ਉਸ ਵਿੱਚ ਸਵਾਲ ਜਵਾਬ ਹੋਏ ਔਰ ਇਸ ਨਵੀਂ ਸੋਚ ਦੀ ਵਜ੍ਹਾ ਤੋਂ ਪ੍ਰਾਈਮ ਮਿਨਿਸਟਰ ਨਾਇਲ ਵੀ ਹੋਏ ਕਟਹਿਰੇ 'ਚ ਵੀ ਗਏ ਉਹਨਾਂ ਨੂੰ ਸਜ਼ਾਵਾਂ ਵੀ ਮਿਲੀਆਂ ਤੇ ਮੇਰਾ ਖਿਆਲ ਹੈ ਸਾਨੂੰ ਇਹੋ ਜਿਹਾ ਪਾਕਿਸਤਾਨ ਦਾ ਖਾਬ ਅਲਾਮਾ ਇਕਬਾਲ ਔਰ ਕਾਜ਼ੀ ਆਜ਼ਮ ਵੇਖਿਆ ਕਿ ਜਿਸ ਦੇ ਵਿੱਚ ਕਿਸੇ ਨੂੰ ਤੁਸੀਂ ਕਟਹਿਰੇ 'ਚ ਖੜਾ ਕਰ ਸਕਦੇ ਹੋ ਜੇ ਅਗਰ ਤੁਸੀਂ ਇਹ ਆਖੋ ਕਿ ਸਾਡੇ ਕਾਇਦ ਨੂੰ ਨਹੀਂ ਛੇੜਨਾ ਤੇ ਮਾਜ਼ਰਤ ਨਾਲ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਅਨਹੁ ਤੋਂ ਵੱਡੀ ਜ਼ਾਤ ਨਹੀਂ ਹੈ ਅਗਰ ਉਹਨਾਂ ਤੋਂ ਸਵਾਲ ਹੋ ਸਕਦਾ ਹੈ ਕਿ ਦੂਸਰੀ ਚਾਦਰ ਤੁਹਾਡੇ ਕੋਲ ਕਿਵੇਂ ਆਈ ਤੇ ਸਾਡੇ ਲੀਡਰਸ ਦੀ ਸ਼ਾਨ ਉਹਨਾਂ ਤੋਂ ਵੱਡੀ ਕੋਈ ਨਹੀਂ ਅਗਰ ਇਹ ਸੋਚ ਪੈਦਾ ਕਰਨੀ ਹੈ ਤਾਂ ਪੁਰਾਣੇ ਚੋਰ ਡਾਕੂ ਲੁਟੇਰੇ ਔਰ ਉਸ ਕਿਸਮ ਦੇ ਸੋਚ ਰੱਖਣ ਵਾਲੇ ਲੋਕਾਂ ਤੋਂ ਆਪਣੀ ਜਾਨ ਛੁਡਾਓ ਇੱਕ ਵਾਰੀ ਵੱਧ ਸ਼ੁਕਰੀਆ ਅਦਾ ਕਰੇ ਨਾ ਤੁਹਾਡਾ ਇਸ ਪਿਆਰ ਔਰ ਮੁਹੱਬਤ ਦਾ ਔਰ ਯਕੀਨ ਕਰੋ ਕਿ ਮੇਰਾ ਦਿਲ ਆਦਾ ਪਿਆ ਇਲੈਕਸ਼ਨ ਹੋਸਨ ਮਤ ਵੀ ਹੋ ਮੇਰਾ ਸਨ ਮੈਂ ਤੁਹਾਡੇ ਸਾਰੇ ਭਰਾਵਾਂ ਦੀ ਮੇਜ਼ਬਾਨੀ ਕਰਾਂ ਸਾ ਸ਼ਰੀਫ ਵੀ ਤੁਹਾਡਾ ਆਪਣਾ ਘਰ ਹੈ ਤਸ਼ਰੀਫ ਲੈ ਆਓ ਇਨਸ਼ਾਅੱਲਾ ਕੋਈ ਟਾਈਮ ਬਣਸਾਂ ਉਹ ਸਿਰਫ ਇਸ ਵੈਲਕਮ ਦਾ ਸ਼ੁਕਰੀਆ ਅਦਾ ਕਰਨ ਵਾਸਤੇ ਮੇਰੇ ਤਰਫੋਂ ਇੱਕ ਛੋਟਾ ਜਿਹਾ ਜੈਸਰ ਸੀ ਔਰ ਕੈਂਡੀਡੇਟ ਦਾ ਤੁਹਾਨੂੰ ਪਤਾ ਹੈ ਸਰਦਾਰ ਅਲੀ ਹਸਨੈਨ ਬਲੋਚ ਸਾਹਿਬ ਜਿਨ੍ਹਾਂ ਦੇ ਮੇਰੀ ਉਹਨਾਂ ਦੇ ਨਾਲ ਹਜੇ ਤੱਕ ਮੁਲਾਕਾਤ ਕੋਈ ਨਹੀਂ ਤੁਹਾਨੂੰ ਮੈਂ ਵੀ ਦੱਸ ਸੁਣਾ ਮੇਰੀ ਉਹਨਾਂ ਦੇ ਨਾਲ ਹਜੇ ਮੁਲਾਕਾਤ ਕੋਈ ਨਹੀਂ ਫਿਲਹਾਲ ਲੇਕਿਨ ਕਿਉਂਕਿ ਉਹ ਸਾਡੀ ਪਾਰਟੀ ਨਾਲ ਮੁਨਸਲਿਕ ਇਸ ਵਾਸਤੇ ਮੈਂ ਉਹਨਾਂ ਦੇ ਵਾਸਤੇ ਨਿਕਲਿਆ ਔਰ ਇਨਸ਼ਾਅੱਲਾ ਨਿਕਲ ਸਾਂ ਜਿਹੜਾ ਸਾਡੀ ਪਾਰਟੀ ਦੇ ਨਾਲ ਮੁਨਸਲਿਕ ਸੀ ਔਰ ਮੈਂ ਉਮੀਦ ਵੀ ਰੱਖਦਾ ਇਨਸ਼ਾਅੱਲਾ ਤਾਲਾ ਕਿ ਮੇਰਾ ਇਹ ਥੋੜ੍ਹਾ ਜਿਹਾ ਹੈ ਕਿ ਜਿਸ ਵਾਸਤੇ ਮੈਂ ਵੋਟ ਮੰਗਿਆ ਨਾ ਮੈਨੂੰ ਉਸ ਨੂੰ ਢੇਰ ਮਹਿਨਤ ਹਾਲ ਹੁੰਦੀ ਕਿ ਯਾਰ ਇਹਨਾਂ ਦੇ ਕੰਮ ਨਹੀਂ ਉਹ ਆਖਸੀ ਯਾਰ ਇਹ ਆਇਆ ਅਤੇ ਇਸ ਵਾਸਤੇ ਜਾਂ ਉਸ ਮੌਕੇ 'ਤੇ ਅਸਾਂ ਹਾਮੀ ਭਰੀ ਆਈ ਅਤੇ ਹੁਣ ਉਹ ਬੰਦਾ ਗਾਇਬ ਹੈ ਇਹਨੂੰ ਅਸੀਂ ਇਹ ਕੈਂਡੀਡੇਟ ਨਾਲੋਂ ਜ਼ਿਆਦਾ ਜਿਹੜਾ ਨਾ ਤੁਹਾਨੂੰ ਇਨਸ਼ਾਅੱਲਾ ਇਤਫਾਕ ਨਜ਼ਰ ਆ ਸਨ ਉਹਨਾਂ ਦੇ ਸਪੋਰਟਰ ਔਰ ਕੈਂਡੀਡੇਟ ਜਿਹੜੇ ਹਨ ਉਹਨਾਂ ਨੂੰ ਵੀ ਇਨਸ਼ਾਅੱਲਾ ਤੁਹਾਡੇ ਕੋਲ ਆਮਦੋ ਰਫ਼ਤ ਦਾ ਸਿਲਸਿਲਾ ਇੱਥੇ ਬਹਾਲ ਕਰ ਸਾਂ ਔਰ ਆਖਿਰ ਦੇ ਵਿੱਚ ਕਿ ਕੋਈ ਰਿਸ਼ਤਾ ਤੁਹਾਡੇ ਮਜ਼ਹਬ ਔਰ ਕੌਮ ਤੋਂ ਜ਼ਿਆਦਾ ਵੱਡਾ ਰਿਸ਼ਤਾ ਕੋਈ ਨਹੀਂ ਬਰਾਦਰੀਜ਼ਮ ਹੁੰਦਾ ਹੈ ਦੋਸਤੀ ਯਾਰੀ ਹੁੰਦੀ ਹੈ ਤਾਲੁਕ ਮੂੰਹ ਛੂ ਸਾਰਾ ਕੁਝ ਹੁੰਦਾ ਹੈ ਇਹ ਮੁਲਕ ਹੈ ਅਤੇ ਅਸੀਂ ਹਾਂ ਖੁਦਾ ਨਾ ਖਾਸਾ ਮੁਲਕ ਨਹੀਂ ਹੈ ਅਤੇ ਅਸੀਂ ਕੋਈ ਨਾ ਘਰ ਬਚਾਵਣਾ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਘਰ ਵਾਲੇ ਰਹਿ ਤਾਂ ਸਕਦੇ ਜੋ ਘਰ ਮੌਜੂਦ ਹੋਵੇ ਤਾਂ ਇਸ ਘਰ ਦੀ ਹਿਫਾਜ਼ਤ ਕਰਨੀ ਹੈ ਤਾਂ ਮੇਰੇ ਖਿਆਲ ਵਿੱਚ ਇਮਰਾਨ ਖਾਨ ਤੋਂ ਬਿਹਤਰ ਇਮਾਨਦਾਰ ਲੀਡਰ ਹੋਰ ਕੋਈ ਨਹੀਂ ਖਾਮੀਆਂ ਹਰ ਇਨਸਾਨ ਵਿੱਚ ਹੋਸੇ ਤੁਹਾਨੂੰ ਕੁਝ ਵੀ ਗੱਲ ਕਰ ਛੁੜੇ ਬੇਈਮਾਨੀ ਰੋਸ ਦੇ ਵਿੱਚ ਕੋਈ ਅੰਸਰ ਨਹੀਂ ਹੈ ਮੈਂ ਜਾਣਦਾ ਅੱਲਾਹ ਦੀ ਜ਼ਾਤ ਜਾਣਦੀ ਹੈ ਤੁਸੀਂ ਵੀ ਤੁਹਾਡੇ ਦਿਲ 'ਤੇ ਗੱਲਾਂ ਸੀ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਇੱਕ ਵਾਰੀ ਵਾਰ ਦੁਬਾਰਾ ਤੁਹਾਡੇ ਇਸ ਮੁਹੱਬਤ ਦਾ ਔਰ ਇੰਤਜ਼ਾਰ ਕਰਨ ਦਾ ਖੁਸ਼ ਰਹੋ ਅੱਲਾਹ ਤੁਹਾਨੂੰ ਆਬਾਦ ਰੱਖੇ ਅਸਲਾਮੁ ਅਲੈਕੁਮ।